एबीसी बुलेटिन विच तुहाडा सब दा स्वागत। मैं हाँ संदीप लादू का। गल करांगे अज दीआं मुख खबरां दी। मुख खबरां दे उत्ते झात मारदे आं। पंजाब दे मुख्यमंत्री भगवंत मान तो लैके हेठां तक होर सियासी सरगर्मियां की रहियां अज सारे दिन दीआं, ते किहड़े किहड़े अहम फैसलियां दी गल वी चली है। सब तो पहला गल करते हैं पंजाबी यूनिवर्सिटी पटियाला दे विच। अज खुद मुख्यमंत्री भगवंत मान गए क्योंकि पंजाबी यूनिवर्सिटी पटियाला दा 62वां स्थापना दिहाड़ा सी। इस दिहाड़े मौके पहला तो चल रही चर्चा के दौरान मुख्यमंत्री भगवंत मान ने ऐलान कर दिता कि पंजाबी यूनिवर्सिटी नूं करजा मुक्त करना साडी जिम्मेवारी है, तो इस दे उत्ते जिन्ना जल्दी हो सकता है असी प्रक्रिया के तहत इस नूं पूरा करांगे और करजा मुक्त कर देंगे। नाल ही उन्हां दीआं विद्यार्थी जथेबंदियां दे नाल जिहड़ी अंदर ही कैंपस दे मीटिंग हुई है, उस बैठक दे विच की फैसले लए गए और किहड़े दो भरोसे लए गए विद्यार्थी जथेबंदियां वल्लों, उस दी वी गल करांगे। और मुख्यमंत्री भगवंत मान ने तकरीबन 150 करोड़ रुपए दे करजे थले दबी पंजाबी यूनिवर्सिटी पटियाला नूं करजा मुक्त करन दा जिथे ऐलान कीता, उत्थे ही नाल उन्होंने कहा कि असीं तिमाही दी 90 करोड़ रुपया ग्रांट देण दी व्यवस्था पूरी बना ली है। हर महीने यानी कि 30 करोड़ रुपया ग्रांट पंजाबी यूनिवर्सिटी पटियाला नूं सालाना आउंदी रहेगी। मतलब कि कहण दा भाव यह है कि तिमाही दे हिसाब नाल 90 करोड़ रुपया पहला जारी करन दी गल, फिर इसे हिसाब दे नाल इसे तरह दे उत्ते पूरा साल ग्रांट दित्ती जाएगी। इसे गल दा भरोसा विद्यार्थी जथेबंदियां नूं दित्ता गया। इसे गल नूं लैके स्टेज तो भी ऐलान होया और अंदर हुई बैठक दे विच दो अहम भरोसे दित्ते गए ने मुख्यमंत्री पंजाब भगवंत मान वल्लों, जिस विच कहा गया कि एक तां करजा मुक्त असीं करांगे और दूसरा जिहड़ी ग्रांट दी व्यवस्था कीती गई है लगातार जारी रहेगी और पंजाबी यूनिवर्सिटी नूं बचाउणा और इस नूं चलाउणा साडी पहली जिम्मेवारी है। तो इस दे नाल ही एक विद्यार्थियों वल्लों होर मंग उठाई गई कि इत्थे पंजाब पोल्यूशन कंट्रोल बोर्ड दे तहत होस्टल दी जां किसी भी तरह की उसारी नूं लै के रोक लगी हुई सी, जिस करके माता तृप्ता होस्टल की उसारी नहीं हो सकी। वो उसारी वेची पई है, तो वह ग्रांट भी है जिहड़ी समय ते ना लगन करके वापस चली गई, तो वह ग्रांट भी दोबारा दित्ती जावे और होस्टल की उसारी कीती जावे। तो मुख्यमंत्री भगवंत मान ने विद्यार्थियों नूं भरोसा दिता है कि उस बारे भी असी जल्द तो जल्द कोई ठोस कदम चुकांगे और अफसरां नूं हुक्म दे दित्ते गए ने कि इस दे उत्ते भी पूरी पैरवाई करो और जिहड़ी ग्रांट होस्टल दे बारे दित्ती गई सी ਉਹ ਮੁੜ ਤੋਂ ਬਹਾਲ ਕੀਤੀ ਜਾਵੇ ਗ੍ਰਾਂਟ। ਔਰ ਜਿੱਥੋਂ ਤੱਕ ਰਹੀ ਗੱਲ ਯੂਨੀਵਰਸਿਟੀ ਦੀ, ਤਾਂ ਉਸਨੂੰ ਕਰਜ਼ਾ ਮੁਕਤ ਕਰਨ ਦਾ ਭਰੋਸਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਵਾਰ ਫਿਰ ਦੇ ਦਿੱਤਾ ਗਿਆ। ਅਕਾਲੀ ਦਲ ਅਤੇ ਭਾਜਪਾ ਦੇ ਗੱਠਜੋੜ ਟੁੱਟਣ ਤੋਂ ਬਾਅਦ ਫਿਰ ਵੀ ਸੰਭਾਵਨਾਵਾਂ ਬਣੀਆਂ ਰਹੀਆਂ ਕਿ ਇਹਨਾਂ ਦਾ ਗੱਠਜੋੜ ਮੁੜ ਹੋ ਸਕਦਾ ਹੈ। 2022 ਦੀਆਂ ਚੋਣਾਂ ਅਲੱਗ ਅਲੱਗ ਲੜਨ ਦੀਆਂ ਗੱਲਾਂ ਹੋਣ ਜਾਂ ਫਿਰ ਇੱਥੋਂ ਤੱਕ ਖੇਤੀ ਕਾਨੂੰਨ ਜਦੋਂ ਆਏ ਤਾਂ ਉਦੋਂ ਇਹ ਤੋੜ ਵਿਛੋੜਾ ਹੋ ਜਾਂਦਾ, ਨੌਂ ਨਾਲੋਂ ਮਾਸ ਅਲੱਗ ਹੋ ਜਾਂਦਾ, ਕਈ ਤਰ੍ਹਾਂ ਦੀ ਚਰਚਾ ਚੱਲੀ। ਇਸ ਬਾਰੇ ਫਿਰ ਇੱਕ ਵਾਰੀ ਚਰਚਾ ਚੱਲੀ ਸੀ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਤਿਕਾਰ ਵਜੋਂ ਸਾਬਕਾ ਮੁੱਖ ਮੰਤਰੀ ਮਰਹੂਮ ਆਗੂ ਪ੍ਰਕਾਸ਼ ਸਿੰਘ ਬਾਦਲ ਬਾਰੇ ਕੁਝ ਸ਼ਬਦ ਲਿਖ ਦਿੱਤੇ, ਲੇਖ ਲਿਖ ਦਿੱਤਾ, ਜਿਸ ਦੇ ਵਿੱਚ ਆਪਣਾ ਤਾਂ ਨਜ਼ਰ ਆ ਰਹੀ ਸੀ, ਜਿਸ ਤੋਂ ਕਈ ਸਿਆਸੀ ਗਲਿਆਰਿਆਂ 'ਚ ਚਰਚਾ ਚੱਲੀ ਕਿ ਹੁਣ ਗੱਠਜੋੜ ਮੁੜ ਤੋਂ ਹੋ ਸਕਿਆ ਜਲੰਧਰ ਵਾਲੀ ਲੋਕ ਸਭਾ ਜ਼ਿਮਨੀ ਚੋਣ ਤੋਂ ਬਾਅਦ। ਪਰ ਇਸ ਗੱਲ ਨੂੰ ਨਕਾਰ ਦਿੱਤਾ ਖੁਦ ਭਾਜਪਾ ਪੰਜਾਬ ਪ੍ਰਧਾਨ ਸੂਬੇ ਦੇ ਅਸ਼ਵਨੀ ਸ਼ਰਮਾ ਨੇ ਬਿਆਨ ਸਾਂਝਾ ਕੀਤਾ ਅਤੇ ਕੇਂਦਰੀ ਆਗੂ ਇਸ 'ਤੇ ਕੀ ਬੋਲੇ ਨੇ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਕਿਸੇ ਵੀ ਸ਼ਰਤ ਦੇ ਉੱਤੇ ਹਾਲ ਦੀ ਘੜੀ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦਾ ਗੱਠਜੋੜ ਨਹੀਂ ਹੋ ਰਿਹਾ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਪੰਜਾਬ ਭਾਜਪਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਕੀ ਕਹਿੰਦੇ ਨੇ, ਉਸ ਤੋਂ ਪਹਿਲਾਂ ਕਿਹਾ ਗਿਆ ਕਿ ਪੰਜਾਬ ਭਾਜਪਾ ਸਾਰੀਆਂ ਚੋਣਾਂ ਆਪਣੇ ਬਲਬੂਤੇ 'ਤੇ ਲੜੇਗੀ ਅਤੇ ਹੁੰਝਾ ਫਿਰ ਜਿੱਤ ਹੈ ਜਿਹੜੀ ਪ੍ਰਾਪਤ ਕਰੇਗੀ ਕਿਸੇ ਵੀ ਕੀਮਤ 'ਤੇ। ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਗੱਠਜੋੜ ਨਹੀਂ ਕਰੇਗੀ। ਸ਼੍ਰੋਮਣੀ ਅਕਾਲੀ ਦਲ ਨਾਲੋਂ ਗੱਠਜੋੜ ਤੋਂ ਸਾਫ਼ ਇਨਕਾਰ ਕਰਦੇ ਹਾਂ ਪੰਜਾਬ ਭਾਜਪਾ ਦੇ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਕਿਹਾ ਕਿ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਾਰੇ ਪ੍ਰਧਾਨ ਮੰਤਰੀ ਦਾ ਲੇਖ ਲਿਖਣਾ ਜਾਂ ਪ੍ਰਧਾਨ ਮੰਤਰੀ ਸਮੇਤ ਸਮੁੱਚੀ ਲੀਡਰਸ਼ਿਪ ਦਾ ਸ਼ਰਧਾਂਜਲੀ ਦੇਣ ਲਈ ਪੰਜਾਬ ਪੁੱਜਣ ਨੂੰ ਰਾਜਨੀਤੀ ਨਾਲ ਨਾ ਜੋੜਿਆ ਜਾਵੇ, ਇਹ ਸਿਰਫ਼ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸ਼ਰਧਾਂਜਲੀ ਦੇਣ ਤੋਂ ਇਲਾਵਾ ਕੁਝ ਵੀ ਨਹੀਂ ਹੈ। ਉਹਨਾਂ ਕਿਹਾ ਕਿ ਭਾਜਪਾ ਪਿੰਡਾਂ ਵਿੱਚ ਛਾ ਰਹੀ ਹੈ ਅਤੇ ਸਾਨੂੰ ਪਿੰਡਾਂ ਵਿੱਚ ਭਰਪੂਰ ਸਮਰਥਨ ਮਿਲ ਰਿਹਾ, ਜਿਸ ਤੋਂ ਬਾਅਦ ਅਸੀਂ ਬਹੁਤ ਜ਼ਿਆਦਾ ਖੁਸ਼ ਅਤੇ ਹੈਰਾਨ ਵੀ ਹਾਂ। ਉਹਨਾਂ ਕਿਹਾ ਕਿ ਆਉਣ ਵਾਲੀਆਂ ਸਥਾਨਕ ਅਤੇ ਲੋਕ ਸਭਾ ਚੋਣਾਂ ਭਾਜਪਾ ਇਕੱਲਿਆਂ ਹੀ ਲੜੇਗੀ। ਉਹਨਾਂ ਇਹ ਵੀ ਕਿਹਾ ਕਿ ਪੰਜਾਬੀਆਂ ਨੇ ਦੂਸਰੀਆਂ ਸਾਰੀਆਂ ਪਾਰਟੀਆਂ ਨੂੰ ਅਜਮਾ ਕੇ ਦੇਖ ਲਿਆ, ਇਹਨਾਂ ਪਾਰਟੀਆਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਇਹ ਗੱਲ ਪੰਜਾਬੀ ਵੀ ਸਮਝ ਚੁੱਕੇ ਹਨ ਕਿ ਸਿਰਫ ਭਾਜਪਾ ਹੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਪੰਜਾਬ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਬਰਕਰਾਰ ਰੱਖਦੀ ਹੋਈ ਪੰਜਾਬ ਨੂੰ ਖੁਸ਼ਹਾਲ ਬਣਾ ਸਕਦੀ ਹੈ। ਉਹਨਾਂ ਨੇ ਅੱਗੇ ਵੀ ਕਿਹਾ ਕਿ ਭਾਜਪਾ ਜੋ ਕਹਿੰਦੀ ਹੈ ਉਹ ਕਰਦੀ ਵੀ ਹੈ। ਉਹਨਾਂ ਇਹ ਵੀ ਕਿਹਾ ਕਿ ਭਾਜਪਾ ਪੰਜਾਬੀਆਂ ਦੇ ਸਾਰੇ ਸੁਪਨੇ ਪੂਰਾ ਕਰਨਾ ਜਾਣਦੀ ਹੈ, ਪੂਰੀ ਦੁਨੀਆ ਵਿੱਚ ਪੰਜਾਬ ਦਾ ਨਾਮ ਰੌਸ਼ਨ ਕਰੇਗੀ। ਉਹਨਾਂ ਇਹ ਵੀ ਕਿਹਾ
ਨਾਲ ਹੀ ਜਾਣਕਾਰੀ ਦਿੰਦੇ ਆ ਕਿ ਪੰਜਾਬ ਦਾ ਹਰ ਵਰਗ ਭਗਵੰਤ ਮਾਨ ਸਰਕਾਰ ਤੋਂ ਦੁਖੀ ਹੈ ਤੇ ਇਸ ਸਰਕਾਰ ਨੂੰ ਸਬਕ ਸਿਖਾਉਣ ਲਈ ਭਾਜਪਾ ਨੂੰ ਵੋਟ ਦੇਵੇਗਾ। ਹਰ ਪੰਜਾਬੀ ਦੀ ਗੱਲ ਦਾ ਦਾਅਵਾ ਕੀਤਾ ਗਿਆ। ਦੇਖਦੇ ਹਾਂ ਕਿ ਸਿਆਸੀ ਕਿਆਸਰਾਈਆਂ ਜਿਹੜੀਆਂ ਲੱਗ ਰਹੀਆਂ ਸਨ ਇਸ ਨੂੰ ਸਿਰੇ ਤੋਂ ਨਕਾਰਦਿਆਂ ਹੋਇਆਂ ਪੰਜਾਬ ਭਾਜਪਾ ਵੱਲੋਂ ਇਹ ਪ੍ਰੈਸ ਨੋਟ ਜਾਰੀ ਕਰ ਦਿੱਤਾ ਗਿਆ। ਇੱਕ ਮਸਲਾ ਕੌਮੀ ਪੱਧਰ ਦੇ ਉੱਤੇ ਉੱਠਿਆ ਹੋਇਆ, ਉਹ ਹੈ WFI ਦੇ ਚੀਫ ਮੁਖੀ ਭਾਜਪਾ ਦੇ MP ਬ੍ਰਿਜ ਭੂਸ਼ਣ ਸ਼ਰਨ ਸਿੰਘ ਦੇ ਖਿਲਾਫ, ਜਿਸ ਦੇ ਖਿਲਾਫ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ 2 FIR ਦਰਜ ਹੋ ਚੁੱਕੀਆਂ ਨੇ। ਇੱਕ ਪੋਸਕੋ ਦੇ ਤਹਿਤ ਅਤੇ ਇੱਕ ਜਿਹੜੇ ਬਾਲਗ ਮਹਿਲਾ ਰੈਸਲਰ ਸੀ ਉਹਨਾਂ ਦੇ ਨਾਲ ਛੇੜਖਾਨੀ ਕਰਨ, ਉਹਨਾਂ ਦਾ ਸ਼ੋਸ਼ਣ ਕਰਨ ਨੂੰ ਲੈ ਕੇ ਪਰਚਾ ਦਰਜ ਹੋ ਗਿਆ। ਲੰਮਾ ਸਮਾਂ ਤੋਂ ਸੰਘਰਸ਼ ਕਰ ਰਹੇ ਸੀ ਕਈ ਹਸਤੀਆਂ, ਖਿਡਾਰੀਆਂ ਨੇ ਵੀ, ਫਿਲਮੀ ਹਸਤੀਆਂ ਨੇ ਵੀ ਅਤੇ ਹੋਰ ਸਿਆਸੀ ਜਿਹੜੇ ਸਿਆਸਤਦਾਨ ਨੇ ਉਹਨਾਂ ਨੇ ਉਹਨਾਂ ਦਾ ਸਮਰਥਨ ਕੀਤਾ, ਖਾਸ ਕਰਕੇ ਜਿਹੜੇ ਜੰਤਰ ਮੰਤਰ ਮੈਦਾਨ ਦੇ ਵਿੱਚ ਡਟੇ ਹੋਏ ਨੇ ਅਤੇ ਹੁਣ ਪੰਜਾਬ ਦੇ ਖੇਡ ਮੰਤਰੀ ਗੁਰਮੀਤ ਸਿੰਘ ਮੀਤਹੇਅਰ ਨੇ ਵੀ ਬਿਆਨ ਦੇ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਭਾਜਪਾ ਦੇ ਰਾਜ 'ਚ ਦੇਸ਼ ਦੀਆਂ ਧੀਆਂ ਸੁਰੱਖਿਅਤ ਨਹੀਂ। ਇਹ ਆਮ ਆਦਮੀ ਪਾਰਟੀ ਅਤੇ ਉਹਨਾਂ ਦੇ ਕੈਬਨਿਟ ਮੰਤਰੀ ਦਾ ਕਹਿਣਾ। ਭਾਜਪਾ ਦੀ ਅਣਦੇਖੀ ਇਸ ਦੀ ਢੀਠਤਾ ਨੂੰ ਦਰਸਾਉਂਦੀ ਹੈ। ਪ੍ਰਧਾਨ ਮੰਤਰੀ ਮੋਦੀ ਨੂੰ ਇਸ 'ਤੇ ਬੋਲਣਾ ਚਾਹੀਦਾ, ਇਹ ਖੇਡ ਮੰਤਰੀ ਮੀਤਹੇਅਰ ਕਹਿ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਓਲੰਪਿਕ ਅਤੇ ਰਾਸ਼ਟਰਮੰਡਲ ਖੇਡਾਂ ਦੇ ਤਗਮਾ ਜੇਤੂ ਖਿਡਾਰੀਆਂ ਨੂੰ BJP ਸਾਂਸਦ ਦੇ ਖਿਲਾਫ ਜਿਨਸੀ ਸ਼ੋਸ਼ਣ ਦੇ ਮਾਮਲੇ ਵਿੱਚ FIR ਦਰਜ ਕਰਵਾਉਣ ਲਈ ਸੜਕਾਂ 'ਤੇ ਧਰਨੇ ਦੇਣੇ ਪੈ ਰਹੇ ਨੇ। ਇੱਥੇ ਸ਼ਨੀਵਾਰ ਨੂੰ ਪੰਜਾਬ ਦੇ ਮੁੱਖ ਬੁਲਾਰੇ ਮਾਲਵਿੰਦਰ ਸਿੰਘ ਕੰਗ, ਜਲੰਧਰ ਸੁਧਾਰ ਟਰੱਸਟ ਦੇ ਚੇਅਰਮੈਨ ਜਗਤਾਰ ਸਿੰਘ ਸੰਘੇੜਾ ਅਤੇ ਆਪ ਆਗੂ ਅਤੇ ਸਾਬਕਾ ਹਾਕੀ ਖਿਡਾਰੀ ਸੁਰਿੰਦਰ ਸਿੰਘ ਸੋਢੀ ਨਾਲ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਮੀਤਹੇਅਰ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਅਤੇ ਮੋਦੀ ਦੇ ਬੇਸ਼ਰਮੀ ਭਰੇ ਵਿਵਹਾਰ ਨੂੰ ਕਰਨ ਨਾਲ ਸਾਨੂੰ ਭਾਰਤੀਆਂ ਨੂੰ ਸ਼ਰਮਿੰਦਾ ਹੋਣਾ ਪੈ ਰਿਹਾ। ਅੱਜ ਪੂਰੀ ਦੁਨੀਆ ਦੇਖ ਰਹੀ ਹੈ ਕਿ ਕਿਵੇਂ ਸਾਡੇ ਅੰਤਰਰਾਸ਼ਟਰੀ ਖਿਡਾਰੀਆਂ ਨੂੰ ਇਨਸਾਫ ਲੈਣ ਦੇ ਲਈ ਧਰਨਾ ਦੇਣਾ ਪੈਂਦਾ ਹੈ ਅਤੇ ਕਿਵੇਂ ਉਹਨਾਂ ਨੂੰ ਭਾਜਪਾ ਦੇ ਸੰਸਦ ਮੈਂਬਰ ਬ੍ਰਿਜ ਭੂਸ਼ਣ ਸ਼ਰਨ ਸਿੰਘ ਵਿਰੁੱਧ FIR ਦਰਜ ਕਰਵਾਉਣ ਲਈ ਸੁਪਰੀਮ ਕੋਰਟ ਤੱਕ ਦਾ ਦਰਵਾਜ਼ਾ ਖੜਕਾਉਣਾ ਪੈ ਰਿਹਾ। ਉਹਨਾਂ ਨੇ ਅੱਗੇ ਬੋਲਦੇ ਇਹ ਵੀ ਕਿਹਾ ਕਿ ਭਾਜਪਾ ਦੇ ਰਾਜ ਵਿੱਚ ਇਹ ਕੋਈ ਨਵੀਂ ਗੱਲ ਨਹੀਂ ਹੈ, ਸਾਡੀਆਂ ਧੀਆਂ ਸੁਰੱਖਿਅਤ ਨਹੀਂ ਹਨ। ਭਾਜਪਾ ਗੈਂਗਸਟਰਾਂ ਅਤੇ ਅਪਰਾਧੀਆਂ ਨੂੰ ਸਰਪ੍ਰਸਤੀ ਦਿੰਦੀ ਹੈ। ਉਹਨਾਂ ਨੇ ਇੱਕ ਵਿਅਕਤੀ ਨੂੰ ਮੈਦਾਨ ਵਿੱਚ ਉਤਾਰਿਆ ਜਿਸ ਦੇ ਖਿਲਾਫ 40 ਕੇਸ ਦਰਜ ਸਨ। ਇੰਨਾ ਹੀ ਨਹੀਂ, ਉਹਨਾਂ ਇੱਕ ਖੇਡ ਫੈਡਰੇਸ਼ਨ ਦਾ ਪ੍ਰਧਾਨ ਹੀ ਬਣਾ ਦਿੱਤਾ। ਇਸ ਤੋਂ ਬਾਅਦ ਗਲਤ ਅਤੇ ਅਸੰਵੇਦਨਸ਼ੀਲ ਹੋਰ ਕੀ ਹੋ ਸਕਦਾ। ਉਹਨਾਂ ਨੇ ਇਹ ਵੀ ਕਿਹਾ ਕਿ ਨੀਰਵ ਮੋਦੀ, ਵਿਜੇ ਮਾਲਿਆ, ਅਡਾਨੀ, ਨੋਟਬੰਦੀ ਅਤੇ ਬਹੁਤ ਸਾਰੇ ਇਹੋ ਜਿਹੇ ਮਾਮਲਿਆਂ 'ਤੇ ਮੋਦੀ ਚੁੱਪ ਰਹੇ, ਪਰ ਇਹ ਖਿਡਾਰੀ ਉਹਨਾਂ ਦੀ ਰਿਹਾਇਸ਼ ਤੋਂ ਸਿਰਫ 4 ਕਿਲੋਮੀਟਰ ਦੀ ਦੂਰੀ 'ਤੇ ਬੈਠੇ ਇਨਸਾਫ ਦੀ ਮੰਗ ਕਰ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਸ 'ਤੇ ਬੋਲਣਾ ਚਾਹੀਦਾ ਹੈ ਅਤੇ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਨੇ ਅੱਗੇ ਵੀ ਕਿਹਾ ਕਿ ਬ੍ਰਿਜ ਭੂਸ਼ਣ ਸਿੰਘ ਨੂੰ ਬਰਖਾਸਤ ਕੀਤਾ ਜਾਵੇ ਅਤੇ ਭਾਜਪਾ 'ਚੋਂ ਕੱਢਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ, ਇਹ ਮੰਗਾਂ ਰੱਖ ਦਿੱਤੀਆਂ ਨੇ ਕੈਬਨਿਟ ਮੰਤਰੀ ਮੀਤਹੇਅਰ ਨੇ। ਅਤੇ ਅੱਗੇ ਵੀ ਕਿਹਾ ਕਿ ਕੇਂਦਰ ਸਰਕਾਰ ਨੂੰ ਸਾਡੇ ਖਿਡਾਰੀਆਂ ਦੀ ਗੱਲ ਸੁਣੇ ਅਤੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰੇ। ਉਹਨਾਂ ਨੇ ਵੀ ਕਿਹਾ ਕਿ ਏਸ਼ੀਅਨ ਖੇਡਾਂ ਅਤੇ ਓਲੰਪਿਕ ਨੇੜੇ ਆ ਰਹੇ ਨੇ, ਇਹਨਾਂ ਖਿਡਾਰੀਆਂ ਨੂੰ ਆਪਣੀ ਖੇਡ ਅਤੇ ਅਭਿਆਸ 'ਤੇ ਧਿਆਨ ਦੇਣਾ ਚਾਹੀਦਾ, ਪਰ ਅਫਸੋਸ ਕਿ ਉਹਨਾਂ ਨੂੰ ਅਜਿਹੀ ਬੇਇਨਸਾਫੀ ਵਿਰੁੱਧ ਸੜਕਾਂ 'ਤੇ ਧਰਨੇ ਦੇਣੇ ਪੈ ਰਹੇ ਨੇ। ਇਹ ਸਾਰੀਆਂ ਗੱਲਾਂ ਕਰਦਿਆਂ ਹੋਇਆਂ ਸਖ਼ਤ ਸ਼ਬਦਾਂ ਦੇ ਵਿੱਚ ਕੇਂਦਰ ਸਰਕਾਰ ਦੀ ਔਰ ਖਾਸ ਕਰਕੇ ਭਾਜਪਾ MP ਬ੍ਰਿਜ ਭੂਸ਼ਣ ਸ਼ਰਨ ਸਿੰਘ ਦੀ ਨਿਖੇਧੀ ਕੀਤੀ ਗਈ ਹੈ ਅਤੇ ਸਖ਼ਤ ਸ਼ਬਦਾਂ ਦੇ ਵਿੱਚ ਆਲੋਚਨਾ ਕੀਤੀ ਗਈ ਹੈ। ਖਬਰ ਜੁੜੀ ਹੈ ਹੇਮਕੁੰਡ ਸਾਹਿਬ ਯਾਤਰਾ ਨੂੰ ਲੈ ਕੇ। 20 ਮਈ ਤੋਂ ਪਰਮਿਸ਼ਨ ਮਿਲ ਗਈ, ਆਗਿਆ ਦੇ ਦਿੱਤੀ ਗਈ ਹੈ, ਕਿਉਂਕਿ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਹਰ ਸਾਲ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ 20 ਮਈ ਤੋਂ ਬਾਅਦ ਹੇਮਕੁੰਡ ਸਾਹਿਬ ਦੀ ਯਾਤਰਾ ਜਿਹੜੀ ਉਹ ਨਿਰੰਤਰ ਜਾਰੀ ਰਹੇਗੀ, ਚੱਲੇਗੀ, ਔਰ ਕੋਈ ਵੀ ਜੋ ਇੱਛੁਕ ਹੈ ਉਹ ਹੇਮਕੁੰਡ ਸਾਹਿਬ ਦੀ ਯਾਤਰਾ 20 ਮਈ ਤੋਂ ਬਾਅਦ ਕਰ ਸਕਦਾ। ਇਸ ਦੇ ਨਾਲ ਹੀ ਮੌਸਮ ਨਾਲ ਜੁੜੀ ਜਾਣਕਾਰੀ ਹੈ। ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਹੈ। ਸੰਭਾਵਨਾ ਇਹ ਹੈ ਕਿ ਭਾਰੀ ਗੜੇਬਾਰੀ ਹੋ ਸਕਦੀ ਹੈ, ਮੀਂਹ ਪੈ ਸਕਦਾ ਹੈ। ਇਸ ਬਾਰੇ ਮੌਸਮ ਵਿਭਾਗ ਨੇ ਜਿਹੜੀ ਜਾਣਕਾਰੀ ਹੁਣ ਤੱਕ ਦਿੱਤੀ ਹੈ ਉਸ ਦੇ ਵਿੱਚ ਸੰਭਾਵਨਾ ਇਹ ਹੈ ਕਿ 1 ਮਈ ਤੱਕ ਕਾਫੀ ਮਾਤਰਾ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ, ਮੀਂਹ ਪੈ ਸਕਦਾ ਹੈ ਵੱਡੀ ਭਾਰੀ ਗਿਣਤੀ ਦੇ ਵਿੱਚ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਲਾਕਾ ਕਿਹੜਾ ਕਿਹੜਾ ਹੋਵੇਗਾ। ਪੰਜਾਬ ਅਤੇ ਹਰਿਆਣਾ ਦੋਵੇਂ ਸੂਬੇ ਇਸ ਦੀ ਚਪੇਟ ਲਪੇਟ ਵਿੱਚ ਆ ਸਕਦੇ ਨੇ ਅਤੇ ਨਾਲ ਹੀ ਦੋਨਾਂ ਸੂਬਿਆਂ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਸੰਭਾਵਨਾ ਬਣੀ ਹੋਈ ਹੈ ਅਤੇ ਇਸ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ। ਖਬਰ ਜੁੜੀ ਹੈ ANI ਨਿਊਜ਼ ਏਜੰਸੀ ਦੇ ਟਵਿੱਟਰ ਹੈਂਡਲ ਦੇ ਨਾਲ। ਟਵਿੱਟਰ ਹੈਂਡਲ ਲੌਕ ਹੋ ਜਾਂਦਾ, ਕਾਰਨ ਕੀ ਦੱਸਿਆ ਜਾਂਦਾ, ਅੰਡਰ ਏਜ ਹੋਣ ਦੇ ਕਰਕੇ ਕਾਰਨ ਦੱਸਦਿਆਂ ਹੋਇਆਂ ਟਵਿੱਟਰ ਹੈਂਡਲ ਲੌਕ ਕਰ ਦਿੱਤਾ ਗਿਆ। ਇਸ ਦੀ ਖੁਦ ਜਾਣਕਾਰੀ ਜਿਹੜੀ ਦਿੱਤੀ ANI ਦੀ ਸੰਪਾਦਕ ਸਮਿਤਾ ਪ੍ਰਕਾਸ਼ ਨੇ। ਮਾਈਕਰੋ ਬਲੌਗਿੰਗ ਪਲੇਟਫਾਰਮ ਤੋਂ ਭੇਜੀ ਗਈ ਇੱਕ ਮੇਲ ਦਾ ਇੱਕ ਸਕਰੀਨਸ਼ਾਟ ਟਵੀਟ ਕਰ ਦਿੱਤਾ ਉਹਨਾਂ ਨੇ, ਜਿਸ ਵਿੱਚ ਦੱਸਿਆ ਗਿਆ ਕਿ ਇਹ ਹੈਂਡਲ ਹੁਣ ਲੌਕ ਹੋ ਗਿਆ, ਜਿਸ ਦੇ ਵਿੱਚ ANI ਦੇ ਟਵਿੱਟਰ ਹੈਂਡਲ ਦਾ ਸਕਰੀਨਸ਼ਾਟ ਸਮਿਤਾ ਪ੍ਰਕਾਸ਼ ਦੇ ਵੱਲੋਂ ਜਿਹੜੇ ਸੰਪਾਦਕ ਨੇ ਉਹਨਾਂ ਵੱਲੋਂ ਸਾਂਝਾ ਕੀਤਾ ਗਿਆ। ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇੱਕ ਦੁੱਖ ਭਰੀ ਖਬਰ ਹੈ ਕਿ ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਵੱਧ ਵੱਡੀ ਨਿਊਜ਼ ਏਜੰਸੀ ਹੈ ਜਿਸ ਦੇ
ट्विटर हैंडल दे उत्ते 7.6 मिलियन फॉलोअर ने ते उन्हां नूं एक मेल आउंदी है भेजी गई है जिस दे विच अंडर 13 ईयर्स ऑफ एज लिखा गया है ते साडी जिहड़ी गोल्ड टिक है वह भी है जिहड़ी वह वापस लै ली गई है जिस नूं लैके सबस्टीट्यूट दे वजों ब्लू टिक है जिहड़ी हुण दे दित्ती गई है पर इस अकाउंट नूं भी लॉक कर दिता गया है। यह जानकारी खुद ANI दे संपादक समिता प्रकाश ने सांझी कीती। पंजाब दे विच वख-वख जथेबंदियां धरने मुजारियां ने उन्होंने अपना गढ़ हुण जलंधर लोग सभा जिमनी दे दायरे नूं बना लिया क्योंकि उन्होंने भी पता है कि इसका प्रभाव सरकार दे उत्ते खास करके सीधे तौर पर पै सकता है ते सख्त चेतावनियां दित्तियां जा रही ने। पहला कच्चे मुलाजमान ने चेतावनी दित्ती रोस रैली की क्योंकि उन्हां नाल एक पुलिस अफसर ने बदसलूकी की सी जिस तों बाद रोस विच आ गए उन्हां दी भी मीटिंग दे विच कोई सिट्टे नहीं निकलते नज़र आ रहे जिस करके उन्होंने ऐलान किए हुए हैं कि जदों तक हो सकिया वह सरकार का विरोध करते रहेंगे जिसका फर्क है प्रभाव है चैलेंज वह सरकार के सामने बन गया आम आदमी पार्टी के सामने बन गया। इस तरह ही हायर एजुकेशन इंस्टीट्यूट सोसाइटीज़ जो वख-वख सरकारी कॉलेजों चलाउंदियां ने उन्हां दीआं कई मंगां कई समय तो पेंडिंग पईआं सन उन्होंने पिछले दिनों के आम आदमी पार्टी के उम्मीदवार को जलंधर में चोण प्रचार करते दौरान ही घेरा पा के एक मंग पत्र दिता जिस दे विच भरोसा दवाया गया सुशील रिंकू आम आदमी पार्टी के उम्मीदवार वालों कि इस मसले के उत्ते मुख्यमंत्री साहब नाल तुहाडी मीटिंग करावांगे और इस मसले का हल भी करवावांगे। पहला देखो कि की गलबात हो रही है फिर दसांगे कि हुण ऐसे ही जथेबंदी के आगुओं ने चेतावनी की दिती है। अरे मीडिया के क्या जे तीनू जे ती तो पहला मीटिंग नहीं हुंदी असी तीनू फिर इत्थे दोबारा आवांगे रैली करन बंद कर दिया गया रीजन की है दोस्तों अगे तो कहते कोर्स चलाने ने कोर्स चलते चलाने बंद किया हुशियारपुर हो गया डांडा कॉलेज हो गया फरीदकोट हो गया मुक्तसर हो गया कोई जवाब नहीं बस मैं ब्रिज का काम कर सकता कि तुहाडा सरकार दे विच बिठा के गल करा सकता कोई फ्रूटफुल इहदा हल निकला वे दो गल्लां सरकार दीआं मंडीआं जां दो तुहाडीआं मंडीआं जां ताकि किसे पासे गल ना पर मसला हल हुंदा ना वेखदिया होया HEIS जथेबंदी दे सूबा प्रधान ने चेतावनी दे दित्ती है ते 30 अप्रैल यानी कि कल नूं उत्थे रोस रैली वड्डे पद्धर दे उत्ते नकोदर दे विच कढ़ी जाएगी जिस विच ये साफ कह दिता गया कि जदों तक साडी मंग नहीं मन्नी जांदी उदों तक असीं इह रोस मुजारे आ जिहड़े जारी रखांगे। तां उह विस्तार दे रूप विच जानकारी दिंदिआं होइआं अपनी रूपरेखा दस रहे ने कि जलंधर दे विच किहड़ी थां ते कदों ते क्यों प्रोटेस्ट करन जा रहे ने उह वी सुणो। कि असीं 22 अप्रैल नूं हायर एजुकेशन इंस्टीट्यूट सोसाइटी इंपलॉय एसोसीएशन सरकारी कॉलेज पंजाब वालों जलंधर विखे रैली की
इस रैली दौरान सानू बरबरीक चौंक जेड़ा कि सुशील कुमार रिंकू जी के घर तो थोड़ी दूर है उत्थे सानू सुशील कुमार रिंकू जी ने मिलके मीडिया अगे वादा किया भरोसा दिता कि वह साड़ी 26 या 27 अप्रैल नू सीएम भगवंत मान जी नाल मीटिंग करवाणगे बट सानू उन्हां वल्लों कोई कॉल या मैसेज नहीं आया ते सानू अगे भविख च कोई उम्मीद भी नहीं कि वह साड़ी कोई मीटिंग करवाणगे। इस करके असी यूनियन ने फैसला किया है कि असी 30 अप्रैल नू पूरे जोर शोर नाल दुबारा नकोदर विखे पोल खोल रैली असी करांगे। ते मैं थोड़े चैनल दे माध्यम राही ये भी कहना चाहूंगा कि सुशील कुमार रिंकू जी हले इलैक्शन जिते भी नहीं ते पहले ही अपने वादिया तो मुकर रहे ने। मैनू नहीं लगता कि वह इलैक्शन जितने तो बाद भी लोगों दीआं उम्मीदां ते खरे उतरनगे।